जिहड़े गुटका साहब ने उन्हां दी हालत देख के पता लगता भी ये जल प्रवाह वाले नहीं, ये सुट्टे हुए ने, क्योंकि नहर दे विच पानी है नहीं, इत्थे कूड़ा पिया वा, पानी बिल्कुल नहीं है नहर दे विच। कोई भी गुरबाणी गुरु नूं लैके जां पंथक जिहड़ा मुद्दा हुंदा उहदे ते मन मत ना करिया करो। जे तुहानूं नहीं पता भी गुरबाणी गुरु दे गुटका साहब ने जिहड़े उहनां नूं अगन भेंट करना जां जल प्रवाह करना, आप बद्दी आपां गुरबाणी दा आपां निरादर करदे हां, उह साडे तों बर्दाश्त नहीं गा। ਮਰਿਆਦਾ ਅਨੁਸਾਰ ਅਗਨ ਭੇਟ ਕਰਨ, ਸੰਸਕਾਰ ਕਰਨ ਮਹਾਰਾਜ ਦਾ, ਅਤੇ ਪਰ ਜਿਹੜੇ ਇਸ ਤਰੀਕੇ ਦੀ ਇਹ ਕਤਾਈਆਂ ਕੀਤੀਆਂ ਜਾ ਰਹੀਆਂ, ਬੇਅਦਬੀਆਂ ਕੀਤੀਆਂ ਜਾ ਰਹੀਆਂ, ਇਹ ਬਰਦਾਸ਼ਤ ਨਹੀਂ ਹੈ। ਲੁਧਿਆਣਾ ਤੋਂ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਦੁਗਰੀ ਨਜ਼ਦੀਕ ਨਹਿਰ 'ਚੋਂ ਗੁਟਕਾ ਸਾਹਿਬ ਅਤੇ ਹਿੰਦੂ ਧਰਮ ਨਾਲ ਸੰਬੰਧਿਤ ਲਿਟਰੇਚਰ ਮਿਲਿਆ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਸਮੇਂ ਤੋਂ ਇਸ ਨਹਿਰ ਵਿੱਚ ਪਾਣੀ ਨਹੀਂ ਹੈ ਅਤੇ ਨਹਿਰ ਪੂਰੀ ਤਰ੍ਹਾਂ ਸੁੱਕੀ ਹੋਈ ਹੈ, ਜਿਸ ਕਰਕੇ ਇਸ ਘਟਨਾ ਨੂੰ ਬੇਅਦਬੀ ਨਾਲ ਜੋੜ ਕੇ ਦੇਖਿਆ ਜਾ ਰਿਹਾ। ਅੰਦਾਜ਼ੇ ਲਾਏ ਜਾ ਰਹੇ ਨੇ ਕਿ ਹੋ ਸਕਦਾ ਕਿਸੇ ਨੇ ਜਲ ਪ੍ਰਵਾਹ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਪਰ ਮੌਕੇ 'ਤੇ ਪਹੁੰਚੀਆਂ ਜਥੇਬੰਦੀਆਂ ਇਸ ਨੂੰ ਬੇਅਦਬੀ ਦੀ ਘਟਨਾ ਵਜੋਂ ਵੇਖ ਰਹੀਆਂ ਹਨ। ਉਹੀ ਕਹਿ ਰਿਹਾ ਨਾ ਵੀ ਜੇ ਕਈਆਂ ਨੇ ਇਹ ਵੀ ਸਵਾਲ ਕੀਤੇ ਇੱਥੇ ਵੀ ਹੋ ਸਕਦਾ ਜਲ ਪ੍ਰਵਾਹ ਕੀਤੇ ਹੋਣ, ਪਰ ਜਿਹੜੇ ਗੁਟਕਾ ਸਾਹਿਬ ਨੇ ਉਹਨਾਂ ਦੀ ਹਾਲਤ ਦੇਖ ਕੇ ਪਤਾ ਲੱਗਦਾ ਵੀ ਇਹ ਜਲ ਪ੍ਰਵਾਹ ਵਾਲੇ ਨਹੀਂ, ਇਹ ਸੁੱਟੇ ਹੋਏ ਨੇ, ਕਿਉਂਕਿ ਨਹਿਰ ਦੇ ਵਿੱਚ ਪਾਣੀ ਹੈ ਨਹੀਂ, ਇੱਥੇ ਕੂੜਾ ਪਿਆ ਵਾ, ਪਾਣੀ ਬਿਲਕੁਲ ਨਹੀਂ ਹੈ ਨਹਿਰ ਦੇ ਵਿੱਚ। ਇੱਕ ਬੇਨਤੀ ਅਸੀਂ ਹੋਰ ਕੋਈ ਵੀ ਗੁਰਬਾਣੀ ਗੁਰੂ ਨੂੰ ਲੈ ਕੇ ਜਾਂ ਪੰਥਕ ਜਿਹੜਾ ਮੁੱਦਾ ਹੁੰਦਾ ਉਹਦੇ 'ਤੇ ਮਨ ਮਤ ਨਾ ਕਰਿਆ ਕਰੋ। ਜੇ ਤੁਹਾਨੂੰ ਨਹੀਂ ਪਤਾ ਵੀ ਗੁਰਬਾਣੀ ਗੁਰੂ ਦੇ ਗੁਟਕਾ ਸਾਹਿਬ ਨੇ ਜਿਹੜੇ ਉਹਨਾਂ ਨੂੰ ਅਗਨ ਭੇਂਟ ਕਰਨਾ ਜਾਂ ਜਲ ਪ੍ਰਵਾਹ ਕਰਨਾ, ਆਪ ਬੱਧੀ ਆਪਾਂ ਗੁਰਬਾਣੀ ਦਾ ਆਪਾਂ ਨਿਰਾਦਰ ਕਰਦੇ ਹਾਂ, ਉਹ ਸਾਡੇ ਤੋਂ ਬਰਦਾਸ਼ਤ ਨਹੀਂ ਗਾ। ਸੋ ਜਾ ਕੇ ਮਰਿਆਦਾ ਅਨੁਸਾਰ ਉੱਥੇ ਸਿੰਘਾਂ ਨੂੰ ਦਿਓ, ਆਪਦੇ ਮਰਿਆਦਾ ਅਨੁਸਾਰ ਅਗਨ ਭੇਟ ਕਰਨ, ਸੰਸਕਾਰ ਕਰਨ ਮਹਾਰਾਜ ਦਾ, ਅਤੇ ਪਰ ਜਿਹੜੇ ਇਸ ਤਰੀਕੇ ਦੀ ਇਹ ਕਤਾਈਆਂ ਕੀਤੀਆਂ ਜਾ ਰਹੀਆਂ, ਬੇਅਦਬੀਆਂ ਕੀਤੀਆਂ ਜਾ ਰਹੀਆਂ, ਇਹ ਬਰਦਾਸ਼ਤ ਨਹੀਂ ਹੈ। ਕੌਮ ਇਹਦੇ ਬਾਰੇ ਸੋਚੇ, ਅਤੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਕਰ ਰਹੇ ਨੇ ਉਹਨਾਂ ਨੂੰ ਇਹ ਚੀਜ਼ ਬਾਰੇ ਸੋਚਣ ਦੀ ਲੋੜ ਆ ਵੀ ਤੁਸੀਂ ਇਸ ਤਰੀਕੇ ਬੇਅਦਬੀ ਕਰਕੇ ਕੋਈ ਤੁਹਾਨੂੰ ਤੁਸੀਂ ਪਾਪਾਂ ਦੇ ਭਾਗੀਦਾਰ ਬਣ ਰਹੇ ਹੋ। ਦੇਖੋ ਜ਼ਿੰਮੇਵਾਰ ਹੁਣ ਤਾਂ ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ, ਇਹ ਤਾਂ ਜਿਹੜੇ ਬੰਦਿਆਂ ਨੇ ਬੇਅਦਬੀ ਕੀਤੀ ਆ ਜ਼ਿੰਮੇਵਾਰ ਤਾਂ ਉਹੀ ਨੇ। ਇਹਦੇ ਵਿੱਚ ਆਪਾਂ ਨਾ ਪ੍ਰਸ਼ਾਸਨ ਨੂੰ ਕਹਿ ਸਕਦਾ ਨਾ ਕਿਸੇ ਹੋਰ ਨੂੰ, ਇਹਦਾ ਜਿਹੜੇ ਜਾਣ ਬੁੱਝ ਕੇ ਸਾਜ਼ਿਸ਼ਾਂ ਰਚਦੇ ਨੇ, ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਆ, ਸਾਡਾ ਤਾਂ ਸ਼ੱਕ ਉਹਨਾਂ 'ਤੇ ਆ ਵੀ ਉਹ ਜਾਣ ਬੁੱਝ ਕੇ, ਕਿਉਂਕਿ ਇਹ ਕੰਡੇ 'ਤੇ ਸੁੱਟੇ ਹੋਏ ਆ ਵੀ ਤਾਂ ਕਿ ਨਿਗਾਹ ਵੀ ਆ ਜਾਵੇ, ਜਾਂ ਤਾਂ ਵਿਚਾਲੇ ਸੁੱਟੇ ਹੁੰਦੇ ਵੀ ਕਿਸੇ ਨੂੰ ਪਤਾ ਹੀ ਨਾ ਲੱਗਦਾ, ਸੁੱਟੇ ਵੀ ਕੰਡੇ 'ਤੇ ਹੋਏ ਆ ਤਾਂ ਕਿ ਲੰਘਦੇ ਕਰਦੇ ਕਿਸੇ ਨਾ ਕਿਸੇ ਦੀ ਨਿਗਾਹ ਵੀ ਪੈ ਜਾਵੇ। ਜੋਸ਼ੀ ਵਾਲੇ ਨੇ ਨਾ ਭਾਜੀ, ਇਹ